हाँ जी, तक की हाल चाल सत श्री अकाल। ते भाई अज अपना माइकल जट आया सीगा शॉपिंग करन। ते भाई मॉला मुला च शॉपिंग करता। ते भाई अज जिन्हें मेरी पुरानी वीडियो देखी होगी उनका पता होगा कि अज आप चीज़ लैन जानी है। ते भाई किनू किनू ज़्यादा कमेंट करके जरूर दसना। ते आप चलते हैं पहले तो घर में, ते देखते हैं कपड़े कुपड़े किड़े पाइए। ते भाई मैं थानू सीधा जाके घर ही मिलना। लो भी आप आ गए घर। तो पहले आप कपड़े कुपड़े बदले आइए, वधिया जे कपड़े पाए आइए। तो मैं थानू मिलता कपड़े पा के भी अज कि कपड़े लिया आप। भाई थानू जो पता ही अजक विंटर सीजन तो कपड़े आप मोटे लै लेने। तो अज इतने धुप निकली है तो भाई ये कपड़े तो फिर गर्मी कर लूँगी। तो आप कपड़े दूजे पाए होने घेंट जे कोई वजिया जे। तो मैं मिलदा कपड़े पा के। तो भाई आप कपड़े पा ले। तो अज की अपनी लुक चेक कर लो माड़ी, तुसी देख लो भी वधिया लग रहा माइकल जट के लग रहा भी। कमेंट करके जरूर दस दो। तो भाई एनकूनका ला के ही रखता। तो आ कपड़े अच्छे पा ले हुए ने। तो भाई अज आप थानू दसिया ही सीगा भी लैन जाना नाट 11 सिद्धू मूसेवाले का, जिहड़ा कि आपने अपग्रेड करवा दिता हुआ कि। तो रात भाई मैंने आया था बैनी का फोन भी आ जी दोपहर को। तो भाई हम आप चलते हाँ। तो भाई मैप से निशान भी मैं लगता लाने ही पैना क्योंकि बहुत रात दूर आ। तो पहल ला लिए आप रुक के थोड़ा जहा मैप से निशान, तो फिर आप चलते हैं। तो भाई मैप से निशान ला लिया होया। तो हम आप चलते हाँ। तो भाई इतने ट्रक वाला पता नहीं किधर नूं आई जांदा। तो चलते आप देखते हैं आप इंडिया हिसाब न गड्डी चलाउणी आ। तो भाई जाते जाते मैं सोचा पेट्रोल पवा लीए, तो पेट्रोल पंप भी नेड़ी है। तो लो भी मुंडा चकता होया आप। भाई किसी ने कुछ नहीं देखा, किसी ने कुछ नहीं कहना। तो भाई माइकल जट तो इतने सारे डरते ही नहीं। तो पहले भाई पवा लिए पेट्रोल, तो मिलते हैं सू पेट्रोल पंप। तो भाई टैंकी करा ली है फुल, 3000 की टैंकी होगी सी फुल। तो आप हूँ नॉन स्टॉप चलना बस। तो भाई मैं बिचों कट दूंगा इतना थोड़ी वीडियो क्योंकि बहुत ही मगजमारी प्रियन ला दी। तो भाई चलते हाँ गड्डी, आप भी एक सुपर कार लैनी है भाई। तो गड्डी अपनी ये भी वधिया वैसे। तो आप एक सुपर कार भी लैनी है टैक्नो गेमर वर्गी वधिया जी। कोई लाल उफला फरारी देखांगे नहीं, इंडियन स्कॉर्पियो देखांगे भाई। कमेंट करके जरूर दसना भी कि गड्डी लीए। तो भाई अपनी गड्डी भी पटाके मार दी आ, तो ए भी नहीं कोई माड़ी। तो भाई गल्लां गल्लां च आ गया सामने अपना मिस्त्री। तो लाने इतने गड्डी उन्हूं कह दांगे व्याह खड़ी है भाई। तो साइड ते इतने ला दी है आपां पहलां गड्डी क्योंकि फिर होर ग्राहकां ने भी आना हुंदा। तो भाई गड्डी ते अज पालिश वधिया मारी आ माइकल जट ने। तो वो सामने खड़ा मिस्त्री तो करते हैं गल उस पेल्ला चल के भी ट्रैक्टर करता मॉडिफाई। तो ट्रैक्टर कितने खड़ा अपना, तो करते हैं गल भाई। तो भाई मिस्त्री कहता इधर साइड पर लाए खड़ा भी फुल मॉडिफाई करता। तो भाई आ देखो नाट 11 जोड़ा पहला सीधा नाट 11 उ है। तो भाई देखो कि घेंट लग रहा। तो आप यदि लुक भी चैक कराने तुम्हें उतर के। तो भाई देखो माड़े तुम चैक करो माड़ी। तो भाई देखो टायर बदलाते हुए ने मूरले भाई, तो क्रोम कराते हुए ने टायर विचों, तो हार्न लवाते। तो भाई मूहरे जोड़ा लोगो से वह भी थोड़ा जहा घेंट कराता। तो भाई आह 147 लगी है मूहरे देखो तुम। तो भाई ट्रैक्टर पूरा चमकदा। तो भाई स्टेयरिंग आप रख लिया। तो उपर उत्ते संतान की फोटो तो 147 लगी हुई है। तो भाई सलंसर भी क्रोम है। तो भाई देखो स्पीकर स्पूकर करो चैक तुम। तो आह साइडा तो आप मूसे वाला जट लिखाता, तो 9-11 पासे बूफर से आप मूसे वाले जट की फोटो लगा दी हुई है। तो मूसे वाला पिछे लिखा दिता, तो पिछों बाकी सारा सिंपल आ। तो भाई मडगाड़ा तो आ मूसे वाला जट 9-11 लिखा हुआ है। तो सलंसर पूरा घेंट लग रहा भाई, उपर बह के तुम लुक करो चैक। तो भाई अगे आप लिखाता मुंडा सिद्धुआ का। तो भाई बैनी कहता कि ना लिखवा ये ना दिखना नहीं तेनों कुछ, पर आप लिखवाता होया इतों चलते हैं। तो भाई आप हूँ एयरपोर्ट इतों सीधा चलना। तो
ਹੁਣ ਆਪਾਂ ਚੱਲਦੇ ਹਾਂ ਅਤੇ ਉੱਥੇ ਦੇਖਦੇ ਹਾਂ ਵੀ ਕੀ ਪਾਵਰ ਆ ਅਤੇ ਬਾਈ ਕਿਵੇਂ ਕਿਵੇਂ ਪਰਫੋਰਮ ਕਰਦਾ ਇਹ। ਅਤੇ ਪਹਿਲਾਂ ਬਾਈ ਆਪਾਂ ਮਾਰਕ ਲਾ ਲਈਏ ਪੰਪ ਦਾ, ਕਿਉਂਕਿ ਇਹ ਤੇਲ ਵੀ ਬਹੁਤ ਪੀਊਗਾ, ਇਹਦਾ ਖਰਚਾ ਬਹੁਤ ਆ। ਅਤੇ ਬਾਈ ਪੰਪ ਦਾ ਮਾਰਕ ਲਾ ਲਿਆ ਹੋਇਆ, ਅਤੇ ਚਲੋ ਹੁਣ ਆਪਾਂ ਚੱਲਦੇ ਹਾਂ ਪੈਟਰੋਲ ਪੰਪ 'ਤੇ। ਅਤੇ ਬਾਈ ਹੁਣ ਆਪਾਂ ਟਰੈਕਟਰ ਸਿੱਧਾ ਖਿੱਚ ਦੇਣਾ ਪੈਟਰੋਲ ਪੰਪ 'ਤੇ ਇਹਨੂੰ, ਅਤੇ ਕਰਾਉਂਦੇ ਹਾਂ ਟੈਂਕੀ ਫੁੱਲ ਇਹਦੀ, ਅਤੇ ਦੇਖਦੇ ਨਾਲ ਟੈਂਕੀ ਵੀ ਕਿੰਨੇ ਕਿੰਨਾ ਫੁੱਲ ਹੁੰਦੀ ਹੈ। ਅਤੇ ਬਈ ਇਹ ਟਰੱਕ ਵਾਲਾ ਵਿੱਚ ਨਾ ਮਰੇ ਆਪਣੇ, ਅਤੇ ਕਰਾਉਂਦੇ ਹਾਂ ਟੈਂਕੀ ਫੁੱਲ, ਅਤੇ ਤੁਹਾਨੂੰ ਦੱਸਦੇ ਹਾਂ ਵੀ ਕਿੰਨੇ ਰੁਪਈਏ ਲੱਗ ਗਏ ਇਹਦੀ ਟੈਂਕੀ ਫੁੱਲ ਕਰਾਉਣ 'ਤੇ। ਅਤੇ ਬਈ ਟੈਂਕੀ ਫੁੱਲ ਕਰਾ ਲਈ ਹੋਈ ਆ, ਅਤੇ ਇਹ ਹੋ ਗਈ 4,000 ਦੀ ਫੁੱਲ ਟੈਂਕੀ। ਅਤੇ ਬਈ ਸ਼ਾਮ ਵੀ ਹੋ ਗਈ ਆ, ਅਤੇ ਅੱਜ ਆਪਾਂ ਏਅਰਪੋਰਟ 'ਤੇ ਜਾਣ ਨੂੰ ਰਹਿਣ ਦਿੰਦੇ ਹਾਂ, ਅਤੇ ਘਰ ਜਾਂਦੇ ਨੂੰ ਬਈ ਹਨੇਰਾ ਹੋ ਜੂਗਾ, ਅਤੇ ਆਪਾਂ ਕੱਲ੍ਹ ਨੂੰ ਚੱਲਾਂਗੇ। ਅਤੇ ਬਈ ਘਰ ਵੀ ਆਪਣਾ ਕਾਫੀ ਦੂਰ ਲੱਗ ਰਿਹਾ ਮੈਨੂੰ ਇੱਥੋਂ, ਅਤੇ ਆਪਾਂ ਪਹਿਲਾਂ ਨਿਸ਼ਾਨੀ ਲਾ ਲਈਏ ਮੈਪ ਗੂਗਲ ਮੈਪ 'ਤੇ ਵੀ ਘਰ ਕਿੱਥੇ ਗਾ, ਅਤੇ ਫਿਰ ਆਪਾਂ ਚੱਲਦੇ ਹਾਂ। ਅਤੇ ਬਈ ਰੁਕ ਕੇ ਹੌਲੀ ਜਿਹੇ ਕਰਕੇ ਨਿਸ਼ਾਨੀ ਲਾ ਲੈਂਦੇ ਹਾਂ ਆਪਾਂ। ਅਤੇ ਬਈ ਦੇਖੋ ਤੁਸੀਂ ਉੱਪਰ ਕਿੰਨੀ ਘਰ ਆ, ਅਤੇ ਬਈ ਮੈਪ ਵੀ ਕਾਫੀ ਬੜਾ ਲੋਸ ਸੈਂਟੋਸ ਦਾ। ਅਤੇ ਬਈ ਹੁਣ ਆਪਾਂ ਚੱਲਦੇ ਹਾਂ, ਅਤੇ ਮੈਂ ਤੁਹਾਨੂੰ ਮਿਲਦਾ ਘਰੇ ਚੱਲ ਕੇ, ਕਿਉਂਕਿ ਹਨੇਰਾ ਬਹੁਤ ਹੋ ਜਾਣਾ ਬਾਈ ਘਰ ਪਹੁੰਚਦੇ ਹਨ। ਅਤੇ ਬਾਈ ਮੈਂ ਤੁਹਾਨੂੰ ਕੀ ਕਹਿਤੀ ਵੀ ਘਰੇ ਪਹੁੰਚਦੇ ਹਨੇਰਾ ਹੋ ਜਾਣਾ, ਅਤੇ ਬਾਈ ਹਨੇਰਾ ਹੋ ਗਿਆ। ਅਤੇ ਬਾਈ ਤੁਸੀਂ ਲਾਈਟਾਂ ਦੇਖੋ, ਬੈਲੀ ਨੇ ਮੂਹਰੇ ਨੀਲੀਆਂ ਲਾਈਟਾਂ ਲਾਈਆਂ ਨੇ, ਅਤੇ ਬਾਈ ਰਾਤ ਨੂੰ ਵੀ ਟਰੈਕਟਰ ਦਾ ਲੁੱਕ ਕਾਫੀ ਸੋਹਣਾ ਲੱਗਦਾ। ਅਤੇ ਲਾਈਟਾਂ ਲੁੱਟਾਂ ਚਲਾ ਕੇ ਤੁਹਾਨੂੰ ਵਧੀਆ ਜਿਹਾ ਕਰਕੇ ਦਿਖਾ ਦਈਏ ਇੱਕ ਵਾਰ। ਅਤੇ ਬਾਈ ਮੂਹਰੇ ਲਾਈਟਾਂ ਦੇਖੋ, ਆ ਸਾਈਡਾਂ ਵਾਲਾ ਵੀ ਚਮਕ ਰਿਹਾ, ਪਿੱਛੇ ਲੋਗੋ ਵੀ ਚਮਕ ਰਿਹਾ ਆਪਣਾ। ਅਤੇ ਬਾਈ ਪਿੱਛੋਂ ਦੇਖੋ ਘੈਂਟ ਲੱਗ ਰਿਹਾ ਪੂਰਾ, ਲਾਈਟਾਂ ਤਾਂ ਸਾਰੀਆਂ ਚੱਲਦੀਆਂ। ਅਤੇ ਬਾਈ ਸਾਈਡ ਤੋਂ ਵੀ ਅਤੇ ਮੂਹਰੋਂ ਵੀ ਦੇਖੋ ਬਾਈ ਪੂਰਾ ਸਿਰਾ ਲੱਗ ਰਿਹਾ ਆਪਣਾ ਟਰੈਕਟਰ। ਅਤੇ ਬਾਈ ਹੁਣ ਆਪਾਂ ਟੋਚਨ ਟੂਚਨ ਦੀਆਂ ਵੀਡੀਓ ਲੈ ਕੇ ਆਵਾਂਗੇ, ਅਤੇ ਹੁਣ ਆਪਾਂ ਚੱਲਦੇ ਹਾਂ ਅਤੇ ਇਹਨੂੰ ਖੜਾ ਦਿੰਦੇ ਹਾਂ, ਰਾਤ ਕਾਫੀ ਹੋ ਗਈ। ਅਤੇ ਬਾਈ ਸੰਤਾਂ ਦੀ ਵੀ ਫੋਟੋ ਚਮਕ ਰਹੀ ਆ ਉੱਤੇ, ਅਤੇ ਆਪਾਂ ਚੱਲਦੇ ਹਾਂ ਇਹਨੂੰ ਗਰਾਸ 'ਚ ਲਾ ਦਿੰਦੇ ਹਾਂ ਅੰਦਰੇ, ਕਿਉਂਕਿ ਬਾਹਰ ਤਾਂ ਧੁੰਦ ਧੁੰਦ ਨਾ ਪੈ ਜੇ। ਅਤੇ ਬਾਈ ਗਰਾਸ 'ਚ ਲਾ ਦਈਏ, ਗਲਤੀ ਨਾਲ ਮਾਈਕਲ ਉੱਤਰ ਗਿਆ ਅਤੇ ਇਹਨੂੰ ਲੱਗਿਆ ਬਾਹਰ ਹੀ ਖੜਾ ਦਿੰਦੇ ਹਾਂ। ਅਤੇ ਬਾਈ ਗਰਾਸ 'ਚ ਲੱਗ ਗਿਆ ਬਾਈ ਟਰੈਕਟਰ, ਪੂਰਾ ਗਰਾਸ ਜਿੱਦਾਂ ਹੀ ਆ, ਅਤੇ ਮਾੜਾ ਮੋਟਾ ਟੱਚ ਹੁਣ ਬਚ ਗਿਆ। ਅਤੇ ਚੱਲਦੇ ਹਾਂ ਹੁਣ ਆਪਾਂ ਸੌਂਦੇ ਹਾਂ, ਅਤੇ ਮੈਂ ਮਿਲਦਾ ਤੁਹਾਨੂੰ ਮੋਰਨਿੰਗ ਹੋਣ 'ਤੇ। ਤਾਂ ਗੁੱਡ ਮੋਰਨਿੰਗ ਮੁੰਡਿਓ, ਅਤੇ ਆਪਾਂ ਅੱਜ ਚੱਲਣਾ ਸੀਗਾ, ਅਤੇ ਬਾਈ ਟਰੈਕਟਰ ਆਪਣਾ ਖੜ੍ਹਾ, ਅਤੇ ਆਪਾਂ ਚੱਲਦੇ ਹਾਂ ਇੱਥੇ ਬਹਿ ਕੇ ਕਮਾ ਪਿਆ ਸੈਲਫ, ਅਤੇ ਖਿੱਚ ਲੈਣਾ ਅੱਜ ਆਪਾਂ ਏਅਰਪੋਰਟ 'ਤੇ ਜਾਣਾ ਬਾਈ ਅੱਜ ਆਪਾਂ। ਅਤੇ ਬਾਈ ਏਅਰਪੋਰਟ ਵੀ ਬਹੁਤ ਜ਼ਿਆਦਾ ਦੂਰ ਆ, ਤਾਂ ਮੈਨੂੰ ਲੱਗਦਾ ਵੀ ਟੈਂਕੀ ਉੱਥੇ ਤੱਕ ਖਤਮ ਹੋ ਜਾਣੀ ਆ। ਅਤੇ ਬਾਈ ਇਹ ਖਰਚਾ ਵੀ ਅੱਡੇ ਹੋਇਆ ਕਰੂਗਾ, 8,000 ਲਏ ਦਾ, ਤੇਲ ਦਾ ਖਰਚਾ ਬਹੁਤ ਜ਼ਿਆਦਾ ਆ। ਅਤੇ ਆਪਾਂ ਪਹਿਲਾਂ ਮਾਰਕ ਲਾ ਲਈਏ, ਕਿਉਂਕਿ ਯਾਰ ਮਾਈਕਲ ਹੈ ਨਵਾਂ ਲੋਸ ਐਂਟਸ, ਰਾਹ ਰੂਹ ਘੱਟੇ ਪਤਾ। ਅਤੇ ਮਾਰਕ ਲਾ ਲਈਏ, ਦੇਖੋ ਬਾਈ ਤੁਸੀਂ ਕਿੰਨੀ ਦੂਰ ਆ ਏਅਰਪੋਰਟ 'ਤੇ। ਬਾਈ ਏਅਰਪੋਰਟ 'ਤੇ ਤਾਂ ਮਾਰਕ ਜਾ ਨਹੀਂ ਰਿਹਾ, ਅਤੇ ਆਪਾਂ ਏਅਰਪੋਰਟ 'ਤੇ ਲਵੇ ਵਾਲੇ ਰੋਡ 'ਤੇ ਲਾ ਲੈਂਦੇ ਹਾਂ ਮਾਰਕ, ਅਤੇ ਫਿਰ ਹੁਣ ਆਪਾਂ ਚੱਲਦੇ ਹਾਂ। ਅਤੇ ਬਾਈ ਏਅਰਪੋਰਟ ਅੱਜ ਬੰਦ ਆ, ਕਿਉਂਕਿ ਕਰੋਨਾ ਆ ਗਿਆ ਹੋਇਆ ਇੱਥੇ ਵੀ, ਅਤੇ ਏਅਰ ਫਲੈਟਾਂ ਫਲੂਟਾਂ ਘੱਟ ਆਉਂਦੀਆਂ ਨੇ। ਅਤੇ ਬਾਈ ਆਪਾਂ ਏਅਰਪੋਰਟ 'ਤੇ ਆ ਗਏ, ਅਤੇ ਬਾਈ ਇਹ ਆਉਣ ਵਾਲਾ ਸੀਨ ਮੈਂ ਕੱਟ ਕਰ ਦਿੱਤਾ ਹੋਇਆ। ਅਤੇ ਬਾਈ ਹੁਣ ਆਪਾਂ ਕਰਦੇ ਹਾਂ ਵੀ ਫੁੱਲ ਸਪੀਡ, ਦੇਖਦੇ ਹਾਂ ਕਿੰਨੇ ਦੀ ਸਪੀਡ 'ਤੇ ਚੜ੍ਹਦਾ। ਅਤੇ ਬਾਈ 123, 124, 125, 126, 30, 130 ਦੇ ਲਵੇ 'ਤੇ ਚੜ੍ਹ ਗਿਆ ਹੋਇਆ ਬਾਈ, ਅਤੇ 127, 26। ਅਤੇ ਬਾਈ ਤੁਸੀਂ ਰੇਸ ਦੇਖ ਲਓ ਟਰੈਕਟਰ ਦੀ ਕਿੰਨੀ ਜ਼ਿਆਦਾ ਕਰਦੀ ਹੋਈ ਆ ਬੈਨੀ ਨੇ। ਇੱਥੋਂ ਲੈਂਦੇ ਹਾਂ ਯੂ ਟਰਨ, ਅਤੇ ਬਾਈ ਟੈਂਕੀ ਇਹਦੀ ਦੇਖੋ ਤੁਸੀਂ ਅੱਧੀ ਹੋ ਗਈ ਆ, ਅਤੇ ਬਾਈ ਇੱਧਰ ਸਾਈਡ 'ਤੇ ਟੈਂਕੀ ਆ ਰਹੀ ਆ ਵੀ, ਫਿਊਲ ਵਾਲੀ ਮੀਟਰ ਵੀ ਲੱਗ ਲਾਤਾ ਸੀ ਇਹਦੇ ਬੈਨੀ ਨੇ। ਅਤੇ ਬਾਈ ਇੱਧਰੋਂ ਇੱਕ ਵਾਰੀ ਫਿਰ ਆਪਾਂ ਭਜਾ ਕੇ ਚੱਕ ਚੁੱਕ ਕੇ ਇਹਨੂੰ ਦੇਖ ਲੈਂਦੇ ਹਾਂ, ਅੱਗਾ ਚੱਕਦੇ ਹਾਂ ਇਹਦਾ, ਦੇਖਦੇ ਹਾਂ ਕਿੰਨਾ ਕੁ ਚੱਕਿਆ ਜਾਂਦਾ ਟਰੈਕਟਰ। ਅਤੇ ਬਾਈ ਵਧੀਆ ਅੱਗਾ ਤਾਂ ਵਧੀਆ ਚੱਕ ਰਿਹਾ ਟਰੈਕਟਰ। ਅਤੇ ਬਾਈ ਤੁਹਾਨੂੰ ਵੀ ਕਰਾਉਣੇ ਇਹਦੀ ਮੁੱਢਲੀ ਲੁੱਕ ਚੈੱਕ। ਅਤੇ ਬਾਈ ਆਪਾਂ ਦੁਬਾਰੇ ਚੱਕ ਲੈਂਦੇ ਹਾਂ ਅੱਗਾ, ਅਤੇ ਬਾਈ ਦੇਖੋ ਤੁਸੀਂ ਕਿਵੇਂ ਟਰੈਕਟਰ ਚੱਕਦਾ। ਅਤੇ ਬਾਈ ਦੇਖੋ ਉਹਨੂੰ ਪੂਰਾ ਪਰਫੈਕਟ ਦੇਖੂਗਾ ਤੁਹਾਨੂੰ, ਅਤੇ ਲਓ ਬਾਈ। ਅਤੇ ਬਾਈ ਜੇ ਤੁਸੀਂ ਇਹਦੇ ਗਾਣੇ ਗੁਣੇ ਸੁਣਨੇ ਨੇ ਇਹਦੇ ਸਪੀਕਰ ਆਉਂਦੇ, ਤਾਂ ਇੰਸਟਾ ਦੀ ਆਈ ਡੀ ਇੱਥੇ ਟਰੈਕਟਰ ਦੇ ਉੱਤੇ ਮੈਨਸ਼ਨ ਕੀਤੀ ਹੋਈ ਆ ਆਪਣੀ, ਆ ਰਹੀ ਹੋਊਗੀ ਸਕਰੀਨ 'ਤੇ ਵੀ। ਅਤੇ ਬਾਈ ਇੱਕ ਵਾਰੀ ਤੁਸੀਂ ਇਹਦਾ ਹਾਰਨ ਸੁਣੋ ਮਾੜਾ ਜਿਹਾ।
ਤੇ ਭਾਈ ਹਾਰਨ ਤੇ ਵੀ ਆਪਾਂ ਵਧੀਆ ਪੈਸੇ ਲਾਏ ਨੇ ਤੇ ਭਾਈ ਤੇ ਹੁਣ ਆਪਾਂ ਟਰੈਕਟਰ ਨੂੰ ਮੋੜ ਕੇ ਮਾੜਾ ਜਿਹਾ ਧੁੱਪੇ ਖੜਾ ਲਈਏ ਤੇ ਦੇਖਦੇ ਹਾਂ ਵੀ ਲੁੱਕ ਲੱਕ ਕਿਹੜੇ ਹਿਸਾਬ ਨਾਲ ਆ ਤੇ ਬਾਈ ਤੇਲ ਦੀ ਸੂਈ ਵੀ ਥੱਲੇ ਹੁਣ ਡਿੱਗੀ ਜਾ ਰਹੀ ਆ ਤੇ ਭਜਾਉਂਦੇ ਹਾਂ ਇੱਕ ਵਾਰੀ ਫੇਰ ਦੇਖੋ ਬਾਈ ਤੁਸੀਂ ਸਪੀਡ ਚੈੱਕ ਕਰੋ ਟਰੈਕਟਰ 100+ ਤਾਂ ਉਈ ਜਾ ਰਿਹਾ ਅਤੇ ਬਾਈ ਟਰੈਕਟਰ 100 'ਤੇ ਚੜ੍ਹਨਾ ਕੋਈ ਛੋਟੀ ਮੋਟੀ ਗੱਲ ਤਾਂ ਹੈ ਨਹੀਂ ਬਾਈ ਅਤੇ ਪੰਜਾਬੀਆਂ ਨੂੰ ਤਾਂ ਇਹ ਪਤਾ ਹੀ ਹੋਊਗਾ ਅਤੇ ਬਾਈ ਸੋਹਣਾ ਦੇਖੋ ਕਿਹੜਾ ਲੱਗ ਰਿਹਾ ਅਤੇ ਮਿੱਟੀ ਮੁੱਟੀ ਪੂਰੀ ਪੱਟਦਾ ਬਾਈ ਘੈਂਟ ਪੂਰਾ ਲੱਗ ਰਿਹਾ ਟਰੈਕਟਰ 'ਤੇ ਬਾਈ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਬਾਈ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਯਾਰ ਵਿਊ ਨਹੀਂ ਆਉਂਦੇ ਜਮਾਂ ਹੀ ਅਤੇ ਬਾਈ ਦੇਖੋ ਤੁਸੀਂ ਟਰੈਕਟਰ ਪੂਰਾ ਘੈਂਟ ਲੱਗ ਰਿਹਾ ਅੱਗਾ ਉੱਗਾ ਪੂਰਾ ਚੱਕਦਾ ਟਰੈਕਟਰ 'ਤੇ ਬਾਈ ਥੋੜ੍ਹਾ ਜਿਹਾ ਘੱਟ ਟਰੈਕਟਰ ਵੱਧਦਾ ਕਿਉਂਕਿ ਅੱਗੇ ਹੋ ਅਤੇ ਬਾਈ ਅੱਗਿਓਂ ਟਰੈਕਟਰ ਥੋੜ੍ਹਾ ਜਿਹਾ ਭਾਰੀ ਕਰਾਇਆ ਹੋਇਆ ਆਪਾਂ ਵੇਟ ਰਖਾਇਆ ਹੋਇਆ ਇਹਦੇ ਅੱਗੇ ਥੋੜ੍ਹਾ ਜਿਹਾ ਅਤੇ ਬਾਈ ਆਉਣ ਵਾਲੀਆਂ ਵੀਡੀਓ ਵੀ ਬਹੁਤ ਹੀ ਜ਼ਿਆਦਾ ਘੈਂਟ ਹੋਣਗੀਆਂ ਅਤੇ ਚੈਨਲ ਨੂੰ ਕਰ ਲਓ ਬਾਈ ਸਬਸਕ੍ਰਾਈਬ ਅਤੇ ਬਾਈ ਇਹ ਹੁਣ ਮਾਈਕਲ ਜਾਂ ਤੈਥੋਂ ਸਿੱਧਾ ਘਰ ਨੂੰ ਵੱਗ ਗਿਆ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਅਤੇ ਵਟਸਐਪ ਗਰੁੱਪਾਂ 'ਚ ਸ਼ੇਅਰ ਮੇਰੇ ਬਾਈ ਜ਼ਰੂਰ ਕਰ